नमस्कार प्रोग्राम तारे आखते दे वेख रहे साडे सारे ही दर्शकों का बहुत बहुत स्वागत है। सब तो पहला कुछ दृश्य दिखाने हैं साडी संस्था एशियन क्लब दे वल्लों साडे पैटर्न अशोक धीर जी दी अपील ते जड़ा है कंपोज फूड दे अभिनव जैन जी ने जड़ा है उन्होंने डेफ एंड डम बच्चों के लिए दलिया लॉन्चिंग ते उन्होंने दलिया गिफ्ट करन दा एक प्लान किया सीगा। एक असी उन्हां नाल मीटिंग रखी सी ते नाल ही नाल श्री गिरीश गुप्ता जी जिहड़े पैटर्न ने साडे एशियन क्लब दे उन्होंने भी बच्चों लई गिफ्ट दे रूप दे विच सेब भेजे सीगे जिहड़े उत्थे डिस्ट्रीब्यूट किए गए हमड़ा रोड विखे डैफ एंड डम बच्चों के स्कूल दे विच। तुहानूं भी बेनती है कि तुसीं भी इदां दीआं जिहड़ियां संस्थावां ने उन्हां दी मदद जरूर करिया करो, बच्चों नूं प्यार ते हौसला दो ताकि उह हिम्मत दे नाल जिंदगी च कुछ अगे वधन दी जिहड़ी है अगे आउण दी कोई तमन्ना रख सकन। सो अज दा एक नवा टॉपिक असी शुरू करन जा रहे हैं कि जिदा थानू सारयां नू पता है कि तुला राशि दे विच शनि ते राहु दोनों कट्ठे ने लेकिन 12 जुलाई तक दोनों कट्ठे रहणगे। हुण 12 जुलाई तक ये वख-वख राशियां दे उत्ते की असर पाउणगे अज इस विशे नू असी स्टार्ट करन लगे हैं। अज दे समय दे विच शनि वक्री है यानी कि पुट्ठा चल रहा है ते ये वक्री राहु क्योंकि राहु ते केतु हमेशा ही वक्री हुंदे है उहदे नाल तुला राशि दे विच स्थित है। काफ़ी समय तो यह बनया हुआ योग जड़ा है 12 जुलाई 2014 नूं खत्म हो जाएगा। हालांकि यह योग कुछ महीनों के खत्म होने वाला है पर फिर भी जड़ा है सारिया राशियों के लोगों को बड़ा ही असर दे रहा इन्हों दिनों दोहें ग्रहों दी जोड़ियों के नाल कई लोगों को परेशानियों का सामना करना पै रहा लेकिन जल्दी ही लोगों दी परेशानियां खत्म हो जाएंगी। 12 जुलाई नूं राहू राशि बदल के तुला तो कन्या दे विच चले जाएगा। सो इस तों बाद शनि 21 जुलाई 2014 तो दोबारा मार्गी हो जाएगा ते 14 जुलाई नूं मंगल भी जड़ा हैगा तुला राशि दे विच आएगा तद मंगल ते शनि दी जोड़ी बन जाएगी। वख-वख राशियां दे उत्ते नज़र मारीए कि शनि जड़ा है इस वेले की असर दे रहा राहू नाल मिलके तुला राशि दे विच। मेष राशि वालियां लई राहू दे नाल वक्री शनि बहुत ज़्यादा प्रभावशाली रहेगा। सो यह ग्रह जड़ा है स्थिति तो किसी भी काम दे विच थोड़ा मन नहीं लगेगा, निराशा हो सकती है, मंगलिक काम जड़े है ते उत्सव उन्हां दे प्रति भी उदासी बनी रह सकती है, निराशा जड़ा है मन दे विच हो सकती है, निराश मन नाल जो काम करोगे तो सफलता मिलनी मुश्किल हो जाएगी। इसलिए निराशा का भाव त्याग के काम करो, शनिवार को हनुमान जी के चरणों के संदूर अर्पित करो। वृषभ राशि वालों के लिए शनि वक्री हैगा तो राहू नाल स्थित हैगा इस वजह के नाल एक अनजाना डर बनया रहेगा, सोच विचार के काम करियो, कामों के देर होने की संभावना बन सकती है इसलिए सफलता के भी देर हो सकती है। सो कई कला कलेश के प्रति तुहानू सावधान रहने की लोड़ हैगी है। सो संपर्क का लाभ मिलेगा लेकिन कामों के आसानी नाल सफल नहीं हो पावोंगे। उपाय के तौर पर तुसी शनिवार के दिन शिवलिंग के उत्ते काले तिल अर्पित करो ते दी मिथुन राशि वालों के लिए वक्री शनि ते राहु दे नाल तुला राशि दे विच होण दे नाल इस राशि के लोगों को अपनी मेहनत दे नाल ही सक्सैस मिलेगी। सारिया राशियां पहले की तरह नॉर्मल रहनगियां। हुण एक हुण तक जिदा का समा चल रहा अगे भी उदा का चलता रहेगा, कामों के थोड़ी जी देर तो बाद सफलता मिलनी शुरू होएगी, घर परिवार से समाज के प्रभाव बढ़ेगा। उपाय के तौर पर इस राशि के लोग इस समय श्री गणेश जी को दुर्वा अर्पित करन ते सारी जानकारी साडे अखबार वॉइस ऑफ एशियंस दे विच तुसीं पढ़ सकते हो। साडे कोल जिहड़े भी दर्शक सर्टिफाइड नवरत्न पेंडेंट नीलम पुखराज डायमंड लैणगे इन्हां दे विचों कोई भी चीज़ उन्हां नूं इटालियन कंपनी विलकिंस एंड टस्कनी दी एक ब्रांडेड टी शर्ट बिल्कुल मुफ्त दित्ती जाएगी। खांसी हुंदी है जदे तां अग दे उत्ते तुसीं भुन के तुसीं इहनूं पीस लो, हल्दी नूं ते पानी दे नाल इहनूं जदों खांदे रहोगे तां खांसी जांदी रहेगी। जे तुहानूं तुहाडी जन्म तरीक समां स्थान कुछ भी नहीं पता बिल्कुल घबराउणा, ज्योतिष दे विच छोटे छोटे टोटके करके भी तुसीं अपनी समस्या दा हल हर हाल च कर सकते हो लेकिन बहुत जरूरी है कि उहदे पहिलां टाइम लो, इस लई फोन चक्को, साडा नंबर कमाओ ते उस तों बाद टाइम लैके आओ, भगवान तुहाडी समस्या जरूर हल करनगे। सो वास्तु कमर्शियल वास्तु की गल करते हैं कि अपने कार्यालय के ईशान कोण नूं जागृत करन दे लई उत्तर पूर्व कोण दे विच ईस्ट दी प्रतिमा लगाओ ते उत्थे अगरबत्ती जलाओ, ईशान कोण नूं हमेशा साफ रखो, फिर कार्यालय के ब्रह्म स्थान दे विच कोई भी भारी वस्तु ना रखो, ब्रह्म स्थान नूं हमेशा खाली रखो, वास्तु दे सिद्धांतां दे उपयोग दे नाल अपने कार्यालय की उत्पादन क्षमता बिक्री ते लाभ दा स्तर बहुत ही उत्तम हो सकता है। बहुत सारे लोगों के घरों के विच वास्तु दोष हुंदा है
ਟਾਇਲਟ ਗਲਤ ਜਗ੍ਹਾ ਤੇ ਬਣੀ ਹੈ, ਮੰਦਰ ਗਲਤ ਜਗ੍ਹਾ ਤੇ ਬਣਿਆ, ਰਸੋਈ ਗਲਤ ਜਗ੍ਹਾ ਤੇ ਬਣੀ ਹੈ, ਇਸ ਹਿਸਾਬ ਦੇ ਨਾਲ ਘਰ ਦੇ ਵਿੱਚ ਟਲਾਨ ਜਿਹੜੀ ਹੈ ਕਿੱਥੇ ਰੱਖਣੀ ਹੈ ਉੱਥੇ ਨਹੀਂ ਹੈ, ਟੈਂਕੀ ਕਿੱਥੇ ਹੈ ਉੱਥੇ ਨਹੀਂ ਹੈ, ਟਾਇਲਟ ਪਿੱਟ ਜਿੱਥੇ ਨਹੀਂ ਹੋਣਾ ਚਾਹੀਦਾ ਉੱਥੇ ਹੈ। ਇਹੀ ਕਾਰਨ ਹੈ ਕਿ ਲੋਕ ਬਹੁਤ ਬਿਮਾਰ ਰਹਿੰਦੇ ਨੇ। ਜੇ ਤੁਹਾਡੇ ਘਰ ਦਾ ਵਾਸਤੂ ਵੀ ਖਰਾਬ ਹੈ ਤਾਂ ਤੁਸੀਂ ਜਾਂ ਸਾਡਾ ਪਰਸਨਲ ਵਿਜ਼ਿਟ ਕਰਵਾ ਸਕਦੇ ਹੋ, ਜਾਂ ਸਾਡੇ ਕੋਲ ਨਕਸ਼ਾ ਲਿਆ ਕੇ ਉਹਨੂੰ ਚੈੱਕ ਕਰਵਾ ਕੇ ਬਿਨਾਂ ਤੋੜੇ ਭੰਨੇ ਆਪਣੇ ਘਰ ਦਾ ਵਾਸਤੂ ਨਿਸ਼ਚਿਤ ਰੂਪ ਵਿੱਚ ਬਹੁਤ ਵਧੀਆ ਬਣਾ ਸਕਦੇ ਹੋ। ਪਰ ਪਿਆਰੇ ਦਰਸ਼ਕੋ, ਆਉਣ ਤੋਂ ਪਹਿਲਾਂ ਟਾਈਮ ਜ਼ਰੂਰ ਲੈ ਲਈਓ। ਛੇ ਮੁਖੀ ਰੁਦਰਾਕਸ਼ ਦੀ ਗੱਲ ਕਰਦੇ ਹਾਂ। ਛੇ ਮੁਖੀ ਰੁਦਰਾਕਸ਼ ਦੇ ਦੇਵਤਾ ਕਾਰਤਿਕੇ ਜੀ ਨੇ। ਇਹਨੂੰ ਧਾਰਨ ਕਰਨ ਵਾਲਾ ਪ੍ਰਾਣੀ ਸ਼ੁਭ ਲਕਸ਼ਣਾਂ ਦੇ ਨਾਲ ਯੁਕਤ ਸਦਗੁਣੀ ਤੇ ਧੈਰਯਵਾਨ ਹੁੰਦਾ। ਧਾਰਕ ਦੇ ਉੱਤੇ ਮਾਤਾ ਪਾਰਵਤੀ ਜੀ ਦੀ ਵਿਸ਼ੇਸ਼ ਕਿਰਪਾ ਰਹਿੰਦੀ ਹੈ। ਛੇ ਮੁਖੀ ਰੁਦਰਾਕਸ਼ ਨੂੰ ਸੋਮਵਾਰ ਦੇ ਦਿਨ ਸਵੇਰੇ ਸਵੇਰੇ ਯਥਾਵਿਧੀ ਇਸ਼ਨਾਨ ਤੋਂ ਬਾਅਦ ਓਮ ਹਰੀ ਸ਼੍ਰੀ ਕਲੀ ਸੋ ਇਹ ਮੰਤਰ ਦਾ ਜਾਪ ਕਰਕੇ ਕਾਲੇ ਧਾਗੇ ਦੇ ਵਿੱਚ ਗੁੰਥ ਕੇ ਪਾ ਸਕਦੇ ਹੋ। ਇਹ ਸਾਰੀ ਜਾਣਕਾਰੀ ਤੁਸੀਂ ਸਾਡੇ ਅਖਬਾਰ ਵਾਇਸ ਆਫ ਏਸ਼ੀਅਨਜ਼ ਦੇ ਵਿੱਚ ਪੜ੍ਹ ਸਕਦੇ ਹੋ, ਜ਼ਰੂਰ ਪੜ੍ਹਿਓ। ਰੁਦਰਾਕਸ਼ ਭਗਵਾਨ ਸ਼ਿਵ ਜੀ ਦੀ ਸ਼ਕਤੀ ਦਾ ਆਸ਼ੀਰਵਾਦ ਹੈ। ਰੁਦਰਾਕਸ਼ ਪਾਉਣ ਦੇ ਨਾਲ ਜਿੱਥੇ ਤੁਹਾਡਾ ਬੀਪੀ ਠੀਕ ਹੁੰਦਾ ਹੈ, ਉੱਥੇ ਤੁਹਾਨੂੰ ਕੰਸੈਂਟ੍ਰੇਸ਼ਨ ਮਿਲਦੀ ਹੈ ਤੇ ਸਰੀਰ ਦੀ ਸਾਰੀ ਫਾਲਤੂ ਗਰਮੀ ਜਿਹੜੀ ਰੁਦਰਾਕਸ਼ ਬਾਹਰ ਕੱਢ ਦਿੰਦਾ ਹੈ। ਤੁਹਾਨੂੰ ਹਰ ਇਨਸਾਨ ਨੂੰ ਇੱਕ ਰੁਦਰਾਕਸ਼ ਜ਼ਰੂਰ ਪਾਉਣਾ ਚਾਹੀਦਾ, ਆਪਣੇ ਲਗਨ ਦੇ ਮੁਤਾਬਿਕ ਜਾਂ ਆਪਣੀ ਰਾਸ਼ੀ ਦੇ ਮੁਤਾਬਿਕ। ਰੁਦਰਾਕਸ਼ ਦੇ ਨਾਲ ਕੰਸੈਂਟ੍ਰੇਸ਼ਨ ਬਹੁਤ ਜ਼ਿਆਦਾ ਮਿਲਦੀ ਹੈ। ਜਿੰਨੇ ਵੀ ਸਟੂਡੈਂਟਸ ਪੜ੍ਹਾਈ ਕਰ ਰਹੇ ਨੇ ਉਹਨਾਂ ਨੂੰ ਜ਼ਰੂਰ ਰੁਦਰਾਕਸ਼ ਪਾਉਣਾ ਚਾਹੀਦਾ, ਜਿਹਦੇ ਨਾਲ ਯਾਦ ਰੱਖਣ ਦੇ ਵਿੱਚ ਬਹੁਤ ਜ਼ਿਆਦਾ ਮਦਦ ਮਿਲਦੀ ਹੈ। ਲੇਕਿਨ ਰੁਦਰਾਕਸ਼ ਨੂੰ ਪਾਉਣ ਤੋਂ ਪਹਿਲਾਂ ਇੱਕ ਚੀਜ਼ ਦਾ ਜ਼ਰੂਰ ਧਿਆਨ ਦਿਓ ਕਿ ਜੇ ਤੁਸੀਂ ਕੋਈ ਵੀ ਨਸ਼ਾ ਕਰਦੇ ਹੋ ਜਾਂ ਕੋਈ ਵੀ ਤੁਸੀਂ ਨਾਨ ਵਿੱਚ ਖਾਂਦੇ ਹੋ ਤਾਂ ਰੁਦਰਾਕਸ਼ ਤੁਸੀਂ ਬਿਲਕੁਲ ਨਹੀਂ ਪਾ ਸਕਦੇ। ਇਹਨਾਂ ਚੀਜ਼ਾਂ ਦਾ ਤਿਆਗ ਕਰਨਾ ਪਏਗਾ, ਤਾਂ ਹੀ ਤੁਹਾਨੂੰ ਮਿਲ ਪਾਏਗਾ ਭਗਵਾਨ ਭੋਲੇ ਸ਼ੰਕਰ ਜੀ ਦਾ ਆਸ਼ੀਰਵਾਦ ਰੁਦਰਾਕਸ਼ ਦੇ ਰੂਪ ਦੇ ਵਿੱਚ। ਆਪਣਾ ਟੇਵਾ ਦਿਖਾ ਕੇ ਤੁਸੀਂ ਸਾਨੂੰ ਵੀ ਪੁੱਛ ਸਕਦੇ ਹੋ ਕਿ ਤੁਹਾਡੇ ਕਿਹੜਾ ਰੁਦਰਾਕਸ਼ ਪਵੇਗਾ। ਪਿਆਰੇ ਦਰਸ਼ਕੋ, ਤੁਸੀਂ ਸਾਡੀ 2 ਹਫ਼ਤੇ ਦੀ ਪ੍ਰੋਗਰਾਮਸ ਦੀ ਸਾਰੀ ਜਾਣਕਾਰੀ ਜਿਹੜੀ ਹੈਗੀ ਸਾਡੇ ਅਖਬਾਰ ਵਾਇਸ ਆਫ ਏਸ਼ੀਅਨਜ਼ ਦੇ ਵਿੱਚ ਪੜ੍ਹ ਸਕਦੇ ਹੋ, ਜਿਹੜਾ ਹਿੰਦੀ ਦੇ ਵਿੱਚ ਆਉਂਦਾ ਹੈ, ਤੇ ਮਹੀਨੇ ਦੇ ਵਿੱਚ 2 ਵਾਰੀ ਤੁਹਾਡੇ ਕੋਲ ਪਹੁੰਚੇਗਾ, ਜਿਹਦੇ ਲਈ 150 ਰੁਪਿਆ ਚੰਦਾ ਤੁਸੀਂ ਜਿਹੜਾ ਹੈਗਾ ਸਾਲ ਦਾ ਉਹ ਸਾਡੇ ਦਫ਼ਤਰ ਦੇ ਵਿੱਚ ਭੇਜ ਸਕਦੇ ਹੋ, ਤੇ ਉਦੋਂ ਬਾਅਦ ਤੁਸੀਂ ਜੋਤਿਸ਼ ਦੀ ਸਾਰੀ ਡੂੰਘੀ ਜਾਣਕਾਰੀ ਲੈ ਕੇ ਲੱਖਾਂ ਦਾ ਲਾਭ ਇਸ ਤੋਂ ਉਠਾ ਸਕਦੇ ਹੋ ਜੀ। ਮੇਰੀ ਤਬੀਅਤ ਬਿਲਕੁਲ ਠੀਕ ਨਹੀਂ ਰਹਿੰਦੀ ਸੀ ਔਰ ਮੇਰਾ ਵਪਾਰ ਵੀ ਕੁਛ ਜ਼ਿਆਦਾ ਅੱਛਾ ਨਹੀਂ ਚੱਲ ਰਿਹਾ ਥਾ। ਉਸਕੇ ਬਾਅਦ ਮੈਂ ਸੁਖਮਿੰਦਰ ਜੀ ਕੇ ਪਾਸ ਆਪਣਾ ਟੇਵਾ ਲੇਕਰ ਆਇਆ ਔਰ ਇਹਨਾਂ ਨੇ ਮੁਝੇ ਕੁਛ ਰੈਮਡੀਜ਼ ਬਤਾਈ, ਕੁਛ ਸਟੋਨ ਡਲਵਾਏ। ਉਸਕੇ ਬਾਅਦ ਤੋਂ ਦੋਸਤੋ ਮਾਨੋ ਕਿ ਮੇਰੀ ਜ਼ਿੰਦਗੀ ਮੇਂ ਇੱਕ ਚਮਤਕਾਰ ਹੋ ਗਿਆ। ਅਬ ਤੋ ਮੈਂ ਬਸ ਮਾਨ ਲਓ ਕਿ ਇਨਕਾ ਸਭਸੇ ਬੜਾ ਭਗਤ ਮੈਂ ਹੀ ਹੂੰ। ਸਾਹਿਲ ਕੁਮਾਰ ਹੈ, ਮੈਂ ਸੀ ਏ ਫਾਈਨਲ ਕੇ ਪੇਪਰ ਦੇ ਰਹਾ ਥਾ ਔਰ ਮੈਂ ਕਲੀਅਰ ਨਹੀਂ ਹੋ ਪਾ ਰਹਾ ਥਾ, ਤੋ ਇਸ ਵਜ੍ਹਾ ਸੇ ਮੈਂ ਸੁਖਮਿੰਦਰ ਜੀ ਕੇ ਪਾਸ ਆਇਆ, ਉਹਨਾਂ ਨੇ ਮੁਝੇ ਰੁਦਰਾਕਸ਼ ਕਵਚ ਦਿਆ, ਜਿਸ ਕੀ ਵਜ੍ਹਾ ਸੇ ਆਜ ਮੈਂ ਸੀ ਏ ਬਣ ਚੁੱਕਾ ਔਰ ਕਲੀਅਰ ਕਰ ਚੁੱਕਾ ਹੂੰ। ਹੁਣ ਫਿਰ ਅਸੀਂ ਕੁਛ ਦ੍ਰਿਸ਼ ਦਿਖਾਉਂਦੇ ਹਾਂ ਸਾਡੀ ਸੰਸਥਾ ਅਖਿਲ ਭਾਰਤੀ ਸਰਸਵਤੀ ਜੋਤਿਸ਼ ਮੰਚ, ਜਿਹਦੇ ਅਸੀਂ ਲੁਧਿਆਣੇ ਦੇ ਚੇਅਰਮੈਨ ਹਾਂ। ਉਹਦੇ ਵੱਲੋਂ ਇੱਕ ਜੋਤਿਸ਼ੀਆਂ ਦੀ ਗੋਸ਼ਟੀ ਕਰਵਾਈ ਗਈ ਸੀ ਲੁਧਿਆਣਾ ਕਲੱਬ ਦੇ ਵਿੱਚ, ਜਿੱਥੇ ਆਪਸ ਦੇ ਵਿੱਚ ਆਦਾਨ ਪ੍ਰਦਾਨ ਕੀਤਾ ਗਿਆ ਵਿਚਾਰਾਂ ਦਾ। ਸੋ ਇੱਦਾਂ ਦੇ ਪ੍ਰੋਗਰਾਮਸ ਦੇ ਵਿੱਚ ਜਿਹੜੇ ਵੀ ਜੋਤਿਸ਼ੀ ਪਾਰਟੀਸਪੇਟ ਕਰਨਾ ਚਾਹੁੰਦੇ ਆ, ਆਉਣ ਵਾਲੇ ਟਾਈਮ 'ਚ ਸਾਡੇ ਏਸ਼ੀਅਨ ਕਲੱਬ ਅਤੇ ਵਾਇਸ ਆਫ ਏਸ਼ੀਅਨ ਨਾਲ ਜੁੜ ਸਕਦੇ ਨੇ। ਹੁਣ ਅੱਜ ਦੇ ਟੋਟਕੇ ਦੀ ਗੱਲ ਕਰਦੇ ਹਾਂ। ਘਰ ਦੇ ਵਿੱਚ ਮਕਾਨ ਦੀ ਟੰਕੀ ਜਿਹੜੀ ਹੈਗੀ ਆ, ਮਕਾਨ ਦੇ ਮੁੱਖ ਦਰਵਾਜ਼ੇ ਦੇ ਉੱਤੇ ਕਦੀ ਵੀ ਨਾ ਰੱਖਿਓ। ਜੇ ਇੱਦਾਂ ਰੱਖੀ ਹੋਊਗੀ ਤਾਂ ਹਾਰਟ ਦੇ ਨਾਲ ਸੰਬੰਧਿਤ ਪ੍ਰੋਬਲਮ ਜਿਹੜੀ ਹੈਗੀ ਹੈ, ਯਾਨੀ ਦਿਲ ਦੀ ਬਿਮਾਰੀ ਜਿਹੜੀ ਹੈਗੀ, ਘਰ ਦੇ ਮਾਲਕ ਨੂੰ ਆ ਸਕਦੀ ਹੈ। ਬਹੁਤ ਵਾਰੀ ਸਾਡੀ ਬਿਮਾਰੀ ਜਿਹੜੀ ਹੈ ਸਾਡੀ ਬਿਲਕੁਲ ਨਹੀਂ ਠੀਕ ਹੋ ਰਹੀ ਹੁੰਦੀ, ਅਸੀਂ ਬਹੁਤ ਸਾਰੀਆਂ ਦਵਾਈਆਂ ਲੈਂਦੇ ਹਾਂ ਫਿਰ ਵੀ ਠੀਕ ਨਹੀਂ ਹੁੰਦੇ। ਐਸੀ ਹਾਲਤ ਵਿੱਚ ਸਾਨੂੰ ਟੇਵਾ ਜ਼ਰੂਰ ਦਿਖਾਉਣਾ ਚਾਹੀਦਾ, ਕਿਉਂਕਿ ਸਾਨੂੰ ਪਤਾ ਲੱਗ ਜਾਂਦਾ ਕਿ ਕਿਹੜੇ ਗ੍ਰਹਿ ਦੇ ਕਾਰਨ ਜਿਹੜਾ ਹੈ ਕਿਹੜੀ ਬਿਮਾਰੀ ਆ ਰਹੀ ਹੈ, ਤੇ ਛੋਟੀਆਂ ਛੋਟੀਆਂ ਜੜੀਆਂ ਬੂਟੀਆਂ ਦੇ ਨਾਲ ਵੀ ਤੁਸੀਂ ਬਹੁਤ ਜ਼ਿਆਦਾ ਲਾਭ ਲੈ ਸਕਦੇ ਹੋ। ਤੇ ਜੇ ਤੁਸੀਂ ਪੁੱਛਣਾ ਚਾਹੋ ਤਾਂ ਤੁਸੀਂ ਟਾਈਮ ਲੈ ਕੇ ਨਾਮ ਨੋਟ ਕਰਾ ਕੇ ਸਾਡੇ ਕੋਲ ਆ ਕੇ ਆਪਣੇ ਉਹਨਾਂ ਮਾੜੇ ਗ੍ਰਹਿਆਂ ਦੇ ਬਾਰੇ ਪੁੱਛ ਸਕਦੇ ਹੋ ਜਿਹੜੇ ਤੁਹਾਨੂੰ ਰੋਗ ਦੇ ਰਹੇ ਹੈ, ਤੇ ਉਹਦੇ ਬਾਰੇ ਸੁਝਾਅ ਲੈ ਸਕਦੇ ਹੋ ਕਿ ਕਿੱਦਾਂ ਤੁਹਾਡੇ ਰੋਗ ਉਹਨਾਂ ਗ੍ਰਹਿਆਂ ਦੇ ਦਾਨ ਪੁੰਨ ਖੁਦ ਕਰਕੇ। ਸੋ ਰਤਨਾ ਦੇ ਮੰਤਰਾਂ ਦੇ ਬਾਰੇ ਬਹੁਤ ਲੋਕਾਂ ਨੇ ਪੁੱਛਿਆ, ਵੈਸੇ ਤਾਂ ਲੋਕ ਬਹੁਤ ਜਾਗਰੂਕ ਹੋਏ ਨੇ। ਰਤਨਾ ਨੂੰ ਦੁਬਾਰਾ ਤਾਰਨ ਕਰਦੇ ਸਮੇਂ ਸੰਬੰਧਿਤ ਗ੍ਰਹਿਾਂ ਦੇ ਮੰਤਰ ਦਾ ਜਿਹੜਾ ਹੈ 108 ਵਾਰੀ ਜਾਪ ਜਾਂ 11 ਵਾਰ ਉਚਾਰਨ ਕਰਨਾ ਚਾਹੀਦਾ ਹੈ। ਨਵ ਗ੍ਰਹਿਾਂ ਦੇ ਰਤਨਾ ਸੰਬੰਧੀ ਮੰਤਰ ਕਿੱਦਾਂ ਦੇ ਨੋਟ ਕਰੋ, ਜਿੱਦਾਂ ਕਿ ਸੂਰਜ ਦਾ ਰਤਨ ਮਾਨਿਕ ਹੈਗਾ ਤੇ ਮੰਤਰ ਹੈ ਓਮ ਗ੍ਰਿਣੀ ਸੂਰਿਆ ਨਮਾ। ਚੰਦਰਮਾ ਦਾ ਰਤਨ ਹੈਗਾ ਮੋਤੀ ਤੇ ਮੰਤਰ ਹੈਗਾ ਓਮ ਸੋਮ ਸੁਮਾਏ ਨਮਾ। ਮੰਗਲ ਦਾ ਰਤਨ ਹੈਗਾ ਮੂੰਗਾ ਤੇ ਮੰਤਰ ਹੈ ਓਮ ਅੰਗ ਅੰਗਾਰਖਾਏ ਨਮਾ। ਬੁੱਧ ਦਾ ਰਤਨ ਹੈ ਪੰਨਾ ਤੇ ਮੰਤਰ ਹੈ ਓਮ ਬੋਮ ਬੁੱਧਾਏ ਨਮਾ। ਬ੍ਰਹਸਪਤੀ ਦਾ ਰਤਨ ਹੈ ਪੁਖਰਾਜ ਤੇ ਮੰਤਰ ਹੈ ਓਮ ਬ੍ਰਹਮ ਬ੍ਰਹਸਪਤੇ ਨਮਾ। ਸ਼ੁੱਕਰ ਦਾ ਰਤਨ ਹੈ ਹੀਰਾ ਤੇ ਮੰਤਰ ਹੈ ਓਮ ਸ਼ੂ ਸ਼ੁਕਰਾਏ ਨਮਾ। ਸ਼ਨੀ ਦਾ ਮੰਤਰ ਹੈ ਨੀਲਮ
ਰਤਨ ਹੈ ਨੀਲਮ ਤੇ ਮੰਤਰ ਹੈ ਓਮ ਸ਼ਨ ਸ਼ਨੇਸ਼ਾਏ ਨਮਾ। ਰਾਹੂ ਦਾ ਰਤਨ ਹੈ ਗੁਮੇਦ ਤੇ ਮੰਤਰ ਹੈ ਓਮ ਰਾਹਵੇ ਨਮਾ। ਕੇਤੂ ਦਾ ਰਤਨ ਹੈ ਲਸੂਨੀਆ ਤੇ ਮੰਤਰ ਹੈ ਓਮ ਕੇ ਕੇਤਵੇ ਨਮਾ। ਸੋ ਇਹ ਸਾਰੀ ਡਿਟੇਲ ਵੀ ਤੁਸੀਂ ਸਾਡੇ ਅਖਬਾਰ ਵਾਇਸ ਆਫ ਏਸ਼ੀਅਨਸ ਦੇ ਵਿੱਚ ਪੜ੍ਹ ਸਕਦੇ ਹੋ। ਰਤਨਾਂ ਦੇ ਵਿੱਚ ਬਹੁਤ ਜ਼ਿਆਦਾ ਸ਼ਕਤੀ ਹੁੰਦੀ ਹੈ। ਇਹ ਰਤਨ ਨੂੰ ਜਦੋਂ ਅਸੀਂ ਪਾਉਂਦੇ ਹਾਂ ਤਾਂ ਇਹਦੇ ਨਾਲ ਕੰਫੀਡੈਂਸ ਵੀ ਆਉਂਦਾ, ਸਾਡੀਆਂ ਬਹੁਤ ਸਾਰੀਆਂ ਪ੍ਰੋਬਲਮਸ ਦੂਰ ਹੁੰਦੀਆਂ। ਲੇਕਿਨ ਸਾਡਾ ਪਰਸਨਲ ਐਕਸਪੀਰੀਅੰਸ ਹੈ, ਅਸੀਂ ਜਿੰਨੇ ਵੀ ਲੋਕਾਂ ਦੇ ਕੁੰਡਲੀਆਂ ਦੇਖੀਆਂ ਉਹਨਾਂ ਦੇ ਵਿੱਚ 95% ਲੋਕਾਂ ਦੇ ਜਾਂ ਤਾਂ ਗਲਤ ਰਤਨ ਪਾਏ ਹੁੰਦੇ ਆ, ਜਾਂ ਨਕਲੀ ਪਾਏ ਹੁੰਦੇ ਆ, ਜਾਂ ਉਹ ਪਾਏ ਹੁੰਦੇ ਆ ਜਿਹਨਾਂ ਦੀ ਲੋੜ ਬਿਲਕੁਲ ਨਹੀਂ ਹੈ। ਜਿਹੜੇ ਰਤਨ ਪਹਿਨੇ ਚਾਹੀਦੇ ਆ ਉਹਨਾਂ ਦੇ ਨੇੜੇ ਦੀ ਕਦੇ ਉਹ ਨਹੀਂ ਨਿਕਲਦੇ। ਰਤਨ ਸੂਰਜ ਦੀਆਂ ਕਿਰਨਾਂ ਲੈ ਕੇ ਸਰੀਰ ਤੱਕ ਪਹੁੰਚਦੇ ਆ ਤੇ ਇੱਕ ਚਮਤਕਾਰੀ ਪ੍ਰਭਾਵ ਦਿਖਾਉਂਦੇ ਆ। ਜੇ ਤੁਸੀਂ ਵੀ ਕੋਈ ਵੀ ਰਤਨ ਪਾਉਣਾ ਚਾਹੁੰਦੇ ਹੋ ਤਾਂ ਉਦੋਂ ਪਹਿਲਾਂ ਤੁਸੀਂ ਸਾਨੂੰ ਆਪਣੀ ਕੁੰਡਲੀ ਜ਼ਰੂਰ ਚੈੱਕ ਕਰਾ ਸਕਦੇ ਹੋ ਤੇ ਅਸੀਂ ਤੁਹਾਨੂੰ ਸੁਜੈਸਟ ਕਰ ਸਕਦੇ ਹਾਂ ਕਿ ਤੁਹਾਨੂੰ ਕਿਹੜਾ ਰਤਨ ਪਾਉਣਾ ਚਾਹੀਦਾ। ਤੇ ਸਾਡੇ ਕੋਲ ਇੱਕ ਉੱਪਰ ਰਤਨ ਦੀ ਸਿੱਧ ਕੀਤੀ ਹੋਈ ਅੰਗੂਠੀ ਸਿਰਫ 700 ਰੁਪਏ ਤੋਂ ਲੈ ਕੇ ਤੁਸੀਂ ਪਾ ਕੇ ਨਿਸ਼ਚਿਤ ਰੂਪ ਦੇ ਨਾਲ ਪ੍ਰਭੂ ਦਾ ਆਸ਼ੀਰਵਾਦ ਹਾਸਲ ਕਰ ਸਕਦੇ ਹੋ। ਫਿਲਹਾਲ ਅੱਜ ਦਾ ਰਾਸ਼ੀ ਫਲ ਮੇਸ਼ ਰਾਸ਼ੀ ਵਾਲਿਆਂ ਨੂੰ ਅੱਜ ਦਾ ਦਿਨ ਸਾਰਾ ਦਿਨ ਬਹੁਤ ਹੀ ਜ਼ਿਆਦਾ ਤੁਸੀਂ ਪ੍ਰਸੰਨ ਰਹੋਗੇ, ਤਣਾਅ ਮੁਕਤ ਰਹੋਗੇ। ਵਰਿਸ਼ਠ ਰਾਸ਼ੀ ਵਾਲੇ ਖਾਨਦਾਨੀ ਜਾਇਦਾਦ ਦੇ ਵਿੱਚੋਂ ਅੱਜ ਕੁਛ ਨਾ ਕੁਛ ਮਿਲਣ ਦੇ ਆਸਾਰ ਬਣਦੇ ਆ। ਮਿਥੁਨ ਰਾਸ਼ੀ ਵਾਲਿਆਂ ਦੀ ਬੀਵੀ ਦੇ ਨਾਲ ਝਗੜਾ ਹੋ ਸਕਦਾ ਜਿਸ ਕਾਰਨ ਪ੍ਰੋਬਲਮਸ ਆ ਸਕਦੀਆਂ। ਕਰਕ ਰਾਸ਼ੀ ਵਾਲੇ ਭੱਜ ਦੌੜ ਭਰਿਆ ਦਿਨ ਹੈ, ਪਰ ਫਿਰ ਵੀ ਕਿਸਮਤ ਬਹੁਤ ਕੁਛ ਤੁਹਾਨੂੰ ਦੇ ਸਕਦੀ ਹੈ। ਸਿੰਘ ਰਾਸ਼ੀ ਵਾਲੇ ਵਿਦੇਸ਼ ਨਾਲ ਸੰਬੰਧਿਤ ਮਸਲੇ ਸੁਲਝ ਸਕਦੇ ਆ। ਕੰਨਿਆ ਰਾਸ਼ੀ ਵਾਲੇ ਅੱਜ ਤੁਹਾਡਾ ਨਾਮ ਖਰਾਬ ਹੋ ਸਕਦਾ, ਕਿਸੇ ਇਸਤਰੀ ਦੇ ਪਿੱਛੇ ਲੱਗ ਕੇ ਤੁਸੀਂ ਅੱਜ ਬਦਨਾਮੀ ਖੱਟ ਸਕਦੇ ਹੋ। ਤੁਲਾ ਰਾਸ਼ੀ ਵਾਲੇ ਬਹੁਤ ਜ਼ਿਆਦਾ ਅੱਜ ਲੰਬੇ ਸਮੇਂ ਤੋਂ ਚੱਲੀ ਆ ਰਹੀ ਬਿਮਾਰੀ ਜਿਹੜੀ ਸੀਗੀ ਉਸ ਤੋਂ ਤੁਹਾਨੂੰ ਮੁਕਤੀ ਮਿਲ ਸਕਦੀ ਹੈ। ਵਰਿਸ਼ਚਿਕ ਰਾਸ਼ੀ ਵਾਲੇ ਪੁਲਿਸ ਦੇ ਨਾਲ ਅੱਜ ਤੁਹਾਡਾ ਕੋਈ ਤਾਲਮੇਲ ਵਿਗੜ ਸਕਦਾ ਹੈ। ਤੁਹਾਨੂੰ ਰਾਸ਼ੀ ਵਾਲੇ ਰਾਜਨੀਤਿਕ ਲੋਕ ਤੁਹਾਡਾ ਨਜਾਇਜ਼ ਫਾਇਦਾ ਉਠਾ ਸਕਦੇ ਹੈ। ਮਕਰ ਰਾਸ਼ੀ ਵਾਲਿਆਂ ਦੇ ਲਈ ਅੱਜ ਦੂਰ ਦੁਰਾਡੇ ਤੋਂ ਮਹਿਮਾਨ ਘਰ ਆ ਸਕਦੇ ਹੈ। ਕੁੰਭ ਰਾਸ਼ੀ ਵਾਲੇ ਖਾਨਦਾਨੀ ਜ਼ਮੀਨ ਚੋਂ ਕੁਛ ਨਾ ਕੁਛ ਮਿਲ ਸਕਦਾ ਤੇ ਮੀਨ ਰਾਸ਼ੀ ਵਾਲੇ ਅੱਜ ਕੋਈ ਨਾ ਕੋਈ ਗੱਡੀ ਜਾਂ ਵਹੀਕਲ ਅੱਜ ਕੋਈ ਬਾਏ ਕਰ ਸਕਦੇ ਹਨ। ਘਰ ਨਹੀਂ ਬਣ ਪਾ ਰਿਹਾ, ਪਿਆਰ ਦੇ ਵਿੱਚ ਧੋਖਾ ਮਿਲ ਗਿਆ ਜਾਂ ਸੋਤਣ ਦੇ ਕਾਰਨ ਪਰੇਸ਼ਾਨੀ ਆ ਰਹੀ ਹੈ, ਘਰ ਦੇ ਵਿੱਚ ਤੁਹਾਡੇ ਵਾਸਤੂ ਦੋਸ਼ ਹੈਗੇ ਆ, ਕਿਸਮਤ ਬਹੁਤ ਢਿੱਲੀ ਚੱਲ ਰਹੀ ਹੈ, ਇੱਦਾਂ ਦੀ ਕੋਈ ਵੀ ਜੇ ਤੁਹਾਨੂੰ ਸਮੱਸਿਆ ਆ ਰਹੀ ਹੈ ਤਾਂ ਉਹਦੇ ਇੱਕ ਵੈਦਿਕ ਹੱਲ ਦੇ ਲਈ ਸਲਾਹ ਲੈਣ ਦੇ ਲਈ ਤੁਸੀਂ ਸਾਨੂੰ ਆ ਕੇ ਆਪਣਾ ਟੇਵਾ ਦਿਖਾ ਸਕਦੇ ਹੋ। ਆਉਣ ਤੋਂ ਪਹਿਲਾਂ ਤੁਸੀਂ ਜਿਹੜਾ ਹੈ ਸਮਾਂ ਜ਼ਰੂਰ ਲੈ ਲਿਓ ਤੇ ਅਸੀਂ ਤੁਹਾਨੂੰ ਯਕੀਨ ਦਿਲਾਉਂਦੇ ਹਾਂ ਕਿ ਛੋਟੇ ਛੋਟੇ ਦਾਨ ਪੁੰਨ ਪਾਠ ਪੂਜਾ ਇੱਕ ਰਤਨ ਜਾਂ ਰੁਦਰਾਕਸ਼ ਧਾਰਨ ਕਰਨ ਨਾਲ ਪਰਮਾਤਮਾ ਤੁਹਾਡੀ ਜ਼ਰੂਰ ਪ੍ਰੋਬਲਮ ਦਾ ਹੱਲ ਕਰ ਸਕਦੇ ਹੈ। ਦਰਸ਼ਕੋ ਸਾਰੀ ਡਿਟੇਲ ਤੁਸੀਂ ਸਾਡੇ ਅਖਬਾਰ ਵਾਇਸ ਆਫ ਏਸ਼ੀਅਨ ਦੇ ਵਿੱਚ ਵੀ ਪੜ੍ਹ ਸਕਦੇ ਹੋ। ਬਹੁਤ ਸਾਰੇ ਦਰਸ਼ਕ ਸਾਡੇ ਜਿਹੜੇ ਟੀਵੀ ਤੇ ਵੀ ਕਈ ਵਾਰੀ ਪ੍ਰੋਗਰਾਮ ਦੇਖ ਪਾਉਂਦੇ ਉਹ ਸਾਡੇ ਪ੍ਰੋਗਰਾਮ ਨੂੰ ਆਪਣੇ ਮੋਬਾਈਲ ਫੋਨ ਦੇ ਉੱਤੇ ਵੀ ਜਿਹੜਾ ਹੈ ਦੇਖ ਸਕਦੇ ਹੈ। ਸਾਡੇ ਹੀ ਟੀਮ ਨੇ ਸਾਡੇ ਫੈਨ ਕਲੱਬ ਬਣਾਏ ਹੋਏ ਆ, ਤੁਸੀਂ ਸਾਡੇ ਨੰਬਰ 98-726-20-533 ਤੇ ਆਪਣੇ ਆਪ ਨੂੰ ਜਿਹੜਾ ਵਟਸਐਪ ਦੇ ਥਰੂ ਸਾਡੇ ਫੈਨ ਕਲੱਬ ਦੇ ਵਿੱਚ ਐਡ ਕਰ ਸਕਦੇ ਹੋ ਤੇ ਉਦੋਂ ਬਾਅਦ ਰੋਜ਼ ਤੁਸੀਂ ਸਾਡੇ ਪ੍ਰੋਗਰਾਮ ਨੂੰ ਜਿਹੜਾ ਹੈ ਉਹਦੇ ਲਿੰਕ ਨੂੰ ਉਹਦੇ ਵਿੱਚੋਂ ਲੈ ਕੇ ਤੁਸੀਂ ਆਪਣੇ ਮੋਬਾਈਲ ਦੇ ਉੱਤੇ ਹੀ ਸਾਡੇ ਪ੍ਰੋਗਰਾਮ ਨੂੰ ਦੇਖ ਸਕਦੇ ਹੋ। ਇੱਦਾਂ ਹੀ ਸਾਡੀ ਸਮਾਜ ਸੇਵਾ ਦੀ ਸੰਸਥਾ ਏਸ਼ੀਅਨ ਕਲੱਬ ਵੀ ਤੁਸੀਂ ਜੁਆਇਨ ਕਰਕੇ ਸਮਾਜ ਸੇਵਾ ਦੇ ਕੰਮਾਂ ਦੇ ਵਿੱਚ ਆਪਣਾ ਉਪਰਾਲਾ ਪਾ ਸਕਦੇ ਹੋ। ਸੋ ਜਾਣ ਤੋਂ ਪਹਿਲਾਂ ਕਹਾਂਗੇ ਸਭ ਤੋਂ ਵੱਡਾ ਦਰਜਾ ਮਾਂ ਦਾ। ਜਦੋਂ ਵੀ ਘਰੋਂ ਜਾਂਦੇ ਹੋ ਮਾਂ ਦੇ ਚਰਨ ਛੂ ਕੇ ਜਾਓ, ਪਿਤਾ ਜੀ ਦਾ ਆਸ਼ੀਰਵਾਦ ਲੈ ਕੇ ਜਾਓ, ਗੁਰੂ ਜਨਾ ਦੱਸੇ ਹੋ ਰਸਤੇ ਤੇ ਚੱਲੋ, ਝੂਠ ਤੋਂ ਬੋਲੋ, ਗਾਲਾਂ ਨਾ ਕੱਢੋ, ਕਿਸੇ ਦਾ ਮਾੜਾ ਨਾ ਕਰੋ, ਤਕਦੀਰ ਬਹੁਤ ਵਧੀਆ ਹੋ ਜਾਏਗੀ, ਧੀਆਂ ਨੂੰ ਕੁੱਖਾਂ 'ਚ ਨਾ ਮਾਰੀਓ, ਨਸ਼ਿਆਂ ਤੋਂ ਪਰਹੇਜ਼ ਕਰੀਓ ਤੇ ਦਸਵੰਧ ਕੱਢ ਕੇ ਨੇਕ ਕੰਮਾਂ 'ਚ ਜ਼ਰੂਰ ਖਰਚਦੇ ਰਹੀਓ। ਕੱਲ੍ਹ ਫਿਰ ਮਿਲਦੇ ਹਾਂ, ਨਮਸਕਾਰ। ਜੋਤਿਸ਼ੀ ਸੁਖਮਿੰਦਰ, 30G ਸਰਾਭਾ ਨਗਰ, ਲੁਧਿਆਣਾ, ਪੰਜਾਬ, ਇੰਡੀਆ। ਫੋਨ ਨੰਬਰ 94-170-2533 ਤੇ 98-726-20-533।